ਤੁਸੀਂ ਵੇਖ ਰਹੇ ਹੋ ਜਸ ਪੰਜਾਬੀ ਮੈਂ ਹਾਂ ਤੁਹਾਡੇ ਨਾਲ ਹਰਕੀਰਤ ਸਿੰਘ ਆਲੂਵਾਲੀਆ ਨਾਰਥ ਅਮਰੀਕਾ ਦੇ ਵਿੱਚ ਵਸਦੇ ਸਾਰੇ ਦਰਸ਼ਕਾਂ ਨੂੰ ਪਿਆਰ ਅਤੇ ਅਦਬ ਸਹਿਤ ਸਤਿ ਸ੍ਰੀ ਅਕਾਲ ਪ੍ਰੋਗਰਾਮ ਬਿਜ਼ਨਸ ਆਫ ਦਾ ਵੀਕ ਹਾਜ਼ਰ ਹੈ ਜੀ ਸੀਜ਼ਨ 2 ਔਰ ਅੱਜ ਅਸੀਂ ਪਹੁੰਚੇ ਹਾਂ ਲੌਂਗ ਆਈਲੈਂਡ ਹਿਕਸਵਿਲ ਸ਼ਿਕਾਗੋ ਪੀਜ਼ਾ ਵਿਦ ਅ ਟਵਿਸਟ पेंडेमिक चल रहा है कोविड-19 चल रहा है पर उस तो बावजूद भी जेडे बिजनेसिस ने वो ओपन हो रहे हैं और बिजनेसिस दे विच जद गल शिकागो पीज़ा दी आउंदी है ता अमेरिका नेशन वाइड शिकागो पीज़ा हमेशा दे तरह अपनी वो ट्विस्ट जेड़ा हैगा पीज़ियां दे विच लैके आउंदा नवी टेक्नोलॉजी नवी लुक और नवे पीज़े जेड़े ने वो बकायदा लॉन्च किए गए हैं ईस्ट कोस्ट की गल करिए न्यूयॉर्क दे विच दो जिहड़े स्टोर्स ने उन्हां दी कामयाबी तो बाद हुण एक तीजा स्टोर जिहड़ा हैगा वह भी बकायदा न्यूयॉर्क दे विच खुलण जा रहा है सो बकायदा अज इस ग्रैंड ओपनिंग दे विच कई सारिया शख्सियतां इत्थे पहुंचियां हन अपना बाजार की गल करिए ते उन्हां दे ऑनर्स दीपक भारद्वाज जसविंदर जौहल इत्थे पहुंचे हन ईस्ट कोऑर्डिनेशन कमेटी की गल करिए उन्हां दे कोऑर्डिनेटर हिम्मत सिंह बकायदा इत्थे पहुंचे हन ते बिल्ला सोच शाहजी अते तमाम जिहड़े ऑनर्स हन वह इत्थे पहुंचे हन और इहनू चार चंद लाउण दे लई शिकागो पीज़ा दी फ्रेंचाइजी दे सीईओ हरप्रीत सिंह भी बकायदा इत्थे पहुंचे हैं तो टीम जिहड़ी हैगी इहनां दी काफ़ी एक्साइटेड है बिजनेस ऑफ द वीक इस प्रोग्राम के तहत तुहानू इस दे अंदर दिखावांगे कि किवें शिकागो पीज़ा लिया रहा हैगा अपने पीज़े दे विच नवा ट्विस्ट सो हुण हो चुकी है जी रिबन कटिंग सैरेमनी सो हुण जिहड़े गैसट ने बकायदा जिन्होंने रिबन कटे वो अंदर आ चुके हैं सो जसविंदर जी किन्ने एक्साइटेड ने फॉर दिस न्यू स्टोर एंड व्हाट दे हैव टू से जसविंदर जी वाहेगुरु जी का खालसा वाहेगुरु जी की फतेह मेरे वालों और अपना बाजार के समूह अदारे वालों लाडी और बिल्ले नूं बहुत बहुत बधाइया क्योंकि लाडी नूं तां कम से कम मैं 30-35 साल तो ज़्यादा इस कंट्री आए हैं जानते हैं असीं इकट्ठिया ने स्ट्रगल की परमात्मा करे इन्हां नूं दिन दुगनी रात चौगनी तरक्की बख्शे और इस मॉल दे विच शुद्ध भाजी ने जिन्नी एफर्ट्स लगी आ शुद्ध भाजी तो असीं दोनों जने हुंदे सी इत्थे शुद्ध भाजी हुणी पिछे हुंदी सी मिट्टी पई हुणी उहदे विच सौणा और असीं भी इस स्टोर दे विच स्ट्रगल इस तरह लगता जिस तरह जंगल आ पहलां अज जो चीज़ देखण नूं इत्थे मिल रही है तुसीं सारे देख लो एक नवां शहर बसाता इन्हां ने परमात्मा करे बिल्ले ते लाडी नूं महाराज चढ़दी कला बख्शे साडे अपना बाजार दे सारे अदारे वल्लों बहुत बहुत वधाइयां साडे गुआंढी आ गुआंढ चंगा होना बहुत जरूरी आ असीं हर वेले इन्हां दे नाल आं जो भी किसी चीज़ की साडे कोलों जरूरत होगी जरूर इन्हां दे नाल खड़े होवां रियली वेरी एक्साइटेड बहुत ज़्यादा खुशी है और वड्डी गल ये है कि पीज़ा शिकागो पीज़ा विद ट्विस्ट वैसे ही फेमस है बहुत अच्छा टेस्ट है और बहुत शुभकामनावां साडे सारे वालों कुंदन गैलरिया वालों अपना बाजार वालों और आई गारंटी भी ये जो ट्विस्ट है ना इज द टेस्टीएस्ट देसी पिज़्ज़ा इन टाउन प्लीज़ ट्राई सब तो बड़ी प्राउड मूमेंट है वे कि भाई एक अमेरिकन फूड मार्केट के अपने इंडियन लैके आ रहे हैं कि पीज़ा जो कि अमेरिकन फूड है तो असं उस फूड को अपने इंडियन लोगों अगे और अमेरिकन दिखा रहे हैं कि वी आर ऑलसो पार्टीसपेट कि थोड़े फूड वेंचर के असी तो इट्स बड़ बड़ मूमेंट अच्छी है पीज़ा कि पीज़ा एक अमेरिकन फूड असं अज सर्व कर रहे और मेन जरा वे इतने थोड़े रिक्सल के अपना बाजार के शुद्ध भाजी के कॉम्पलैक्स के खुलिया वे कि जरा कि मेन हब है साढ़े इंडियन कम्यूनिटी का रिक्सल वी ऑलसो वेलकम एंडी सिंह एंड यू नो फॉर द यंग एंटरप्रेन्योर्स हाउ दिस देसी स्टाइल फ्यूजन पीज़ा गोना मेक यू नो प्लेस इन देयर हार्ट सो आई वुड लाइक टू नो फ्रॉम एंडी सिंह Hey, how are you? Congratulations to Pizza Pizza with a Twist. I love the concept. I love the food. Jiri, inna ne kholi hai apne Hicksville Pradesh de vich. It's amazing. Asi apna jadon Richmond Hill office vich jaande haan, utthe vi har time we always ask, the little kids always ask ki sanu apna tandoori pizza chahida hai ya paneer wala chahida hai. So they always want ki halka ya Indian twist. Jira pizza twist. Very, I like the name. I love the name. Congratulations. शिकागो पीज़ा विद अ ट्विस्ट सो इस नवे स्टोर की हो चुकी है जी शुरुआत इनू बेस्ट ऑफ लक विश करन दे लई शख्सियत इत्थे पुंजिया हन मेरे नाल मौजूद हन हिम्मत सिंह ते हुण इस नवे पीज़े दे विच की कुछ होएगा वह भी तुहानू दसांगे बिल्ला भाजी भी इत्थे मौजूद ने
ਮੇਰੇ ਨਾਲ ਹੋਰ ਵੀ ਤਮਾਮ ਸ਼ਖਸੀਅਤਾਂ ਮੌਜੂਦ ਹਨ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਿੰਮਤ ਸਿੰਘ ਜੀ ਹੋਰਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਝ ਸਾਡੀ ਪੰਜਾਬੀ ਕਮਿਊਨਿਟੀ ਨੂੰ ਉੱਥੇ ਚਾਹੀਦਾ ਹੈ ਔਰ ਇਸ ਪੀਜ਼ੇ ਦੇ ਵਿੱਚ ਕਿਵੇਂ ਮਿਲੇਗਾ। ਵੈਨ ਇਟ ਕਮਸ ਟੂ ਵੈਜੀਟੇਰੀਅਨ, ਵਟ ਐਡਵਾਈਸ ਹਿੰਮਤ ਸਿੰਘ ਜੀ ਵਿਲ ਗਿਵ ਟੂ ਸ਼ਿਕਾਗੋ ਪੀਜ਼ਾ ਫਰੈਂਚਾਈਜ਼ੀ ਓਨਰਸ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਪੀਜ਼ੇ ਬਾਰੇ ਗੱਲਬਾਤ, ਉਹ ਜ਼ਿਆਦਾ ਬਿੱਲਾ ਭਾਅ ਜੀ ਉਹ ਨਹੀਂ ਦੱਸ ਸਕਦੇ ਆ ਕਿਉਂਕਿ ਓਨਰ ਆ ਸ਼ਾਹ ਜੀ, ਇਹਨਾਂ ਦਾ ਐਕਸਪੀਰੀਅੰਸ ਆ ਕਾਫੀ ਲੰਬੇ ਸਮੇਂ ਤੋਂ ਸ਼ਿਕਾਗੋ ਪੀਜ਼ਾ, ਹੁਣ ਪੀਜ਼ਾ ਟਵਿਸਟ ਜਿਹੜਾ ਇਹ ਚੇਂਜ ਹੋਇਆ ਨਾ। ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਆਪਣੀ ਕਮਿਊਨਿਟੀ ਨੂੰ, ਖਾਸ ਕਰਕੇ ਪੰਜਾਬੀ ਕਮਿਊਨਿਟੀ ਨੂੰ, ਜਿਹੜੀਆਂ ਸਹੂਲਤਾਂ ਸਾਨੂੰ ਆਪਣੀ ਕਮਿਊਨਿਟੀ 'ਚੋਂ ਮਿਲਦੀਆਂ ਹੋਣ, ਉਹ ਕਿਸੇ ਤਰ੍ਹਾਂ ਦਾ ਵੀ ਬਿਜ਼ਨਸ ਹੋਵੇ, ਸੋ ਸਾਨੂੰ ਪਹਿਲ ਕਦਮੀ ਜਿਹੜੀ ਪਹਿਲ ਆ ਉਹ ਆਪਣੇ ਕਮਿਊਨਿਟੀ ਦੇ ਬਿਜ਼ਨਸਾਂ ਨੂੰ ਦੇਣੀ ਚਾਹੀਦੀ ਆ। ਜੇ ਕੋਈ ਸਰਵਿਸ ਸਾਨੂੰ ਆਪਣੀ ਕਮਿਊਨਿਟੀ 'ਚੋਂ ਨਹੀਂ ਮਿਲਦੀ ਤਾਂ ਫਿਰ ਸਾਨੂੰ ਦੂਜੇ ਕਮਿਊਨਿਟੀਆਂ ਦੇ ਜਿਹੜੇ ਬਿਜ਼ਨਸ ਹੈਗੇ ਆ ਉਹਨਾਂ ਦੇ ਵਿੱਚ ਤਦ ਜਾਣਾ ਚਾਹੀਦਾ। ਪਹਿਲ ਜਿਹੜੀ ਆ ਆਪਣੇ ਪੰਜਾਬੀ ਭਰਾਵਾਂ ਦੇ ਜਿਹੜੇ ਬਿਜ਼ਨਸ ਆ ਉਹਨਾਂ ਨੂੰ ਸਾਨੂੰ ਇਸ ਤਰ੍ਹਾਂ ਸੋਚਣਾ ਪਊਗਾ ਪੰਜਾਬੀ ਕਮਿਊਨਿਟੀ ਨੂੰ ਕਿ ਅਸੀਂ ਉਹ ਸਾਡੇ ਭਰਾ ਆ, ਜੇ ਉਹ ਕਾਮਯਾਬ ਹੋਣਗੇ ਤਾਂ ਸਾਡੀ ਜਿਹੜੀ ਪੰਜਾਬੀ ਕਮਿਊਨਿਟੀ ਆ ਉਹ ਪ੍ਰਫੁੱਲਿਤ ਹੋਏਗੀ, ਤਾਂ ਸਾਡਾ ਜਿੱਥੇ ਵੀ ਕੋਈ ਪੰਜਾਬੀਆਂ ਦਾ ਬਿਜ਼ਨਸ ਆ ਕਿਸੇ ਵੀ ਫੀਲਡ ਦੇ ਵਿੱਚ ਆ ਉਹਨਾਂ ਨੂੰ ਅਸੀਂ ਸਹਿਯੋਗ ਕਰੀਏ। ਸੋ ਮੈਂ ਅੱਜ ਜੋ ਪੀਜ਼ੇ ਦਾ ਉਦਘਾਟਨ ਕੀਤਾ ਗਿਆ ਅਰਦਾਸ ਕਰਕੇ ਸਤਿਗੁਰਾਂ ਅੱਗੇ, ਸੋ ਉਸ ਗੱਲ ਦੀ ਮੈਂ ਵਧਾਈ ਦਿੰਦਾ ਬਿੱਲਾ ਭਾਅ ਜੀ ਉਹਨਾਂ ਨੂੰ, ਸ਼ਾਹ ਜੀ ਉਹਨਾਂ ਨੂੰ, ਮੈਂਡੀ ਜੀ ਉਹਨੀ ਸਾਰੇ ਖੜ੍ਹੇ ਆ, ਲਾਡੀ ਭਾਈ ਉਹਨੀ, ਤਾਂ ਇਹ ਗੁੱਡ ਲੱਕ ਹੈ ਇਹਨਾਂ ਨੂੰ। ਤਰਲੋਚਨ ਸਿੰਘ ਪੱਟੀ ਸਾਡੇ ਨਾਲ ਹੁਣ ਮੌਜੂਦ ਹਨ, ਸਿੱਖ ਸੈਂਟਰ ਆਫ ਨਿਊਯਾਰਕ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ, ਉਹ ਵੀ ਬੈਸਟ ਵਿਸ਼ੇਸ ਆਪਣੀ ਦੇਣ ਆਏ ਨੇ। ਪੀਜ਼ਾ ਟਵਿਸਟ ਨੂੰ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੀ ਅੱਜ ਇਹਨਾਂ ਦੀ ਪੀਜ਼ਾ ਟਵਿਸਟ ਦੀ ਜਿਹੜੀ ਅੱਜ ਗ੍ਰੈਂਡ ਓਪਨਿੰਗ ਆ, ਅਤੇ ਮੈਂ ਇਹੀ ਅਪੀਲ ਕਰੂੰਗਾ ਸਾਰੀ ਕਮਿਊਨਿਟੀ ਨੂੰ ਕਿ ਵੱਧ ਤੋਂ ਵੱਧ ਇਹਨਾਂ ਦੇ ਆ ਕੇ ਤੁਸੀਂ ਪੀਜ਼ੇ ਦਾ ਔਡਰ ਕਰੋ, ਅਤੇ ਨਾਲ ਤੁਸੀਂ ਇਹਨਾਂ ਤੋਂ ਹੋਰ ਵੀ ਜੇ ਕੋਈ ਤੁਸੀਂ ਇਹਨਾਂ ਤੋਂ ਫਾਇਦਾ ਲੈ ਸਕਦੇ ਲਓ, ਕਿਉਂਕਿ ਇਹ ਬਹੁਤ ਵੱਡੀ ਚੀਜ਼ ਆ ਜੋ ਸਾਡੇ ਕਮਿਊਨਿਟੀ ਦੇ ਮੈਂਬਰ ਸਾਡੇ ਲਈ ਕਰ ਸਕਦੇ ਨੇ, ਉਹ ਸਾਡੇ ਲਈ ਬਾਹਰਲਾ ਨਹੀਂ ਕਰ ਸਕਦਾ। ਹਰਪ੍ਰੀਤ ਭਾਅ ਜੀ ਹਮੇਸ਼ਾ ਦੀ ਤਰ੍ਹਾਂ ਇੱਥੇ ਪੁੱਜੇ ਹਨ ਗ੍ਰੈਂਡ ਓਪਨਿੰਗ ਦੇ ਵਿੱਚ, ਔਰ ਕੀ ਕੁਝ ਖਾਸ ਇਸ ਵਾਰ ਸ਼ਿਕਾਗੋ ਪੀਜ਼ਾ ਦੇ ਵਿੱਚ ਵੇਖਣ ਨੂੰ ਮਿਲੇਗਾ? ਲੈਟਸ ਆਸਕ ਦਿਸ ਫਰੋਮ ਹਰਪ੍ਰੀਤ ਸਿੰਘ ਧਈਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੇਰੇ ਵੱਲੋਂ ਬਿੱਲਾ ਸੋ ਜੀ, ਮੈਂਡੀ ਅਤੇ ਲਾਡੀ ਭਾਅ ਜੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਸਾਡੀ ਸਾਰੀ ਨਿਊਯਾਰਕ ਟੀਮ ਵੱਲੋਂ ਅਤੇ ਸਾਰੀ ਫਰੈਂਚਾਈਜ਼ੀ ਟੀਮ ਵੱਲੋਂ। ਅਤੇ ਇਹ ਕਾਫੀ ਚਿਰ ਦੇ ਅਸੀਂ ਟਰਾਈ ਕਰ ਰਹੇ ਸੀ ਕਿ ਹਿਕਸਵੈਲ ਵਿੱਚ ਕਾਫੀ ਡਿਮਾਂਡ ਆ ਰਹੀ ਸੀ ਵੀ ਪੀਜ਼ਾ ਜ਼ਰੂਰ ਚਾਹੀਦਾ, ਸੋ ਐਜ਼ ਆਪਰਚੁਨਿਟੀ ਕਮਸ ਸੋ ਵੀ ਫਾਈਨਲੀ ਓਪਨਿੰਗ ਅਪ। ਥੋੜ੍ਹਾ ਜਿਹਾ ਟਾਈਮ ਲੱਗ ਗਿਆ ਪਰ ਹਿਕਸਵੈਲ ਦੇ ਕਸਟਮਰ ਜਿਹੜੇ ਆ ਉਹ ਸੈਟਿਸਫਾਈ ਹੋਣਗੇ ਟੇਸਟ ਦੇ ਨਾਲ, ਅਤੇ ਜੋ ਵੀ ਅਸੀਂ ਨਵੀਆਂ ਚੀਜ਼ਾਂ ਜਿਹੜੀਆਂ ਇੰਪਲੀਮੈਂਟ ਕੀਤੀਆਂ, ਸੋ 5 ਈਅਰ ਜਰਨੀ ਦੇ ਉੱਤੇ ਅਸੀਂ ਸੋਚਿਆ ਸੀਗਾ ਬਈ ਇਹਨੂੰ ਹੋਰ ਅਟਰੈਕਟਿਵ 21st century ਦੀ ਲੁੱਕ ਐਂਡ ਟੈਕਨੋਲੋਜੀ ਨੂੰ ਕਿੱਦਾਂ ਇਹਦੇ ਵਿੱਚ ਇਨੀਗ੍ਰੇਟ ਕਰਨਾ। ਸੋ ਐਵਰੀਥਿੰਗ ਇਜ਼ ਗੋਇੰਗ ਵਿਦ ਟੈਕਨੋਲੋਜੀ, ਐਵਰੀ ਵਨ ਨੋਜ਼ ਮਿਲੇਨੀਅਮਸ ਆਰ ਚੇਂਜਿੰਗ ਦੇਅਰ ਹੈਬਿਟਸ ਬਾਇੰਗ, ਸੋ ਉਹਦੇ ਵਿੱਚ ਕਾਫੀ ਅਸੀਂ ਬ੍ਰੈਂਡਿੰਗ ਅਟਰੈਕਟਿਵ ਲੋਗੋਸ, ਸ਼ੋਰਟਰ ਨੇਮਸ, ਸਰਚੇਬਲ ਯੂ ਨੋ ਕੀਵਰਡਸ, ਸੋ ਕਾਫੀ ਇੰਪਲੀਮੈਂਟ ਕੀਤਾ। ਸੋ ਜਿਹੜੇ ਫੋਨ ਆਰਡਰਸ ਵੀ ਕਾਫੀ ਰੋਬੈਟਿਕ ਅਤੇ ਆਟੋਮੈਟਿਕ ਕਰ ਰਹੇ ਹਾਂ, ਸੋ ਉਹਦਾ ਕਰਕੇ ਕਾਫੀ ਚੇਂਜਸ ਜਿਹੜੀਆਂ ਤੁਹਾਨੂੰ ਵਿੱਚ ਬ੍ਰੈਂਡ ਦੇ ਵਿੱਚ ਦਿਸਣਗੀਆਂ, ਬ੍ਰੈਂਡ ਕੰਸਿਸਟੈਂਸੀ, ਕੁਆਲਿਟੀ, ਯੂ ਨੋ ਦ ਰੈਕੋਗਨਾਈਜੇਸ਼ਨ ਐਂਡ ਸਰਚੇਬਲ, ਕਾਫੀ ਜੇ ਇਸ਼ੂ ਆ ਰਿਹਾ ਹੁਣ ਪੀਜ਼ਾ ਟਵਿਸਟ ਤੁਸੀਂ ਗੂਗਲ 'ਚ ਪਾਓ ਰਾਈਟ ਅਵੇ ਆ ਜਾਣੀ ਤੁਹਾਡੀ ਲੋਕੇਸ਼ਨ, ਇਹਨੂੰ ਹੋਰ ਹਿੰਮਤ ਮਿਲੇਗੀ, ਇਹਨੂੰ ਹੋਰ ਦਮ ਮਿਲੇਗਾ ਯੂ ਨੋ, ਸੋ ਇਟਸ ਈਜ਼ੀ ਟੂ ਸਰਚ ਔਨ ਗੂਗਲ ਨਾਓ, ਸੋ ਇਟਸ ਟੈਕਨੋਲੋਜੀ ਬੇਸਡ ਹੋ ਗਿਆ ਪੂਰਾ, ਵੀ ਮੂਵਿੰਗ ਟੂ ਟੈਕਨੋਲੋਜੀ ਬੇਸਡ, ਦ ਨਿਊ ਸੈਂਚਰੀ ਨਿਊ ਮਿਲੇਨੀਅਮਸ, ਨੋ ਟੈਕਨੋਲੋਜੀ ਯੂ ਡੋਂਟ ਐਗਜ਼ਿਸਟ, ਸੋ ਵੀ ਹੈਵ ਟੂ ਫੋਕਸ ਔਨ ਦ ਟੈਕਨੋਲੋਜੀ ਸਾਈਡ ਐਜ਼ ਵੀ ਇਨਹੈਂਸਿੰਗ ਦ ਬਿਜ਼ਨਸ ਐਂਡ ਕੀਪ ਦ ਇਨਹੈਂਸਮੈਂਟ ਐਂਡ ਗਰੋਥ ਆਫ ਦ ਪ੍ਰੋਡਕਟ। ਅੱਜ ਅਸੀਂ ਇੱਥੇ ਸਾਰੇ ਹਿਕਸਵੈਲ 'ਚ ਸ਼ਿਕਾਗੋ ਪੀਜ਼ਾ ਵਿਦ ਏ ਟਵਿਸਟ ਦੀ ਗ੍ਰੈਂਡ ਓਪਨਿੰਗ 'ਤੇ ਸਾਰੇ ਇਕੱਠੇ ਹਾਂ, ਅਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਧਾਈ। ਜਿਹੜੇ ਮਾਲਕ ਨੇ, ਜਿਹੜੇ ਓਨਰਸ਼ਿਪ ਫਰੈਂਚਾਈਜ਼ ਦੇ ਮਾਲਕ ਨੇ ਮੇਰੇ ਨਾਲ ਹੀ ਖੜ੍ਹੇ ਨੇ, ਅਤੇ ਜਿੱਦਾਂ ਕਿ ਦੱਸ ਰਹੇ ਨੇ ਕਿ ਦਾ ਨਵੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ ਹੈ, ਅਤੇ ਆਫਟਰ ਮਾਰਚ ਤੋਂ ਬਾਅਦ ਅਸੀਂ ਨਾ ਚਾਹੁੰਦੇ ਹੋਏ ਵੀ ਟੈਕਨੋਲੋਜੀ ਕੰਨੀ ਨੂੰ ਸਾਡਾ ਜਿਹੜਾ ਝੁਕਾਉਣ ਹੈ ਉਹ ਵੱਧ ਗਿਆ। ਰੀਜ਼ਨ ਬੀਂਗ ਕਿ ਨੈਸੈਸਿਟੀ ਇਜ਼ ਮਦਰ ਆਫ ਇਨਵੈਂਸ਼ਨ, ਤੁਸੀਂ ਇੱਦਾਂ ਕਹਿ ਕੇ ਕੰਮ ਕਰ ਚਲਾ ਸਕਦੇ ਹੋ। ਰੀਜ਼ਨ ਬੀਂਗ ਕਿ ਜਦੋਂ ਤੁਹਾਨੂੰ ਸਾਨੂੰ ਜ਼ਰੂਰਤ ਪੈ ਜਾਂਦੀ ਹੈ ਸਾਨੂੰ ਉੱਧਰ ਨੂੰ ਜਾਣਾ ਹੀ ਪੈ ਜਾਂਦਾ, ਜਿਹੜਾ ਕੰਮ ਅੱਜ ਤੋਂ 5 ਸਾਲ ਜਾਂ 10 ਸਾਲ ਬਾਅਦ ਹੋਣਾ ਸੀ ਉਹ ਹੁਣੀ ਹੋ ਗਿਆ। ਰੀਜ਼ਨ ਬੀਂਗ ਕਿ ਸਾਨੂੰ ਜ਼ਰੂਰਤ ਪੈ ਗਈ ਤਾਂ ਸਾਨੂੰ ਮੂਵ ਕਰਨਾ ਪੈ ਗਿਆ, ਪਹਿਲੀ ਗੱਲ। ਦੂਸਰੀ ਗੱਲ ਇਹਦੇ ਨਾਲ ਨਾਲ ਇਹ ਹੈ ਕਿ ਇਹਦੇ ਨਾਲ ਕਾਫੀ ਕੰਫਰਟੇਬਿਲਟੀ ਵੀ ਆ ਰਹੀ ਹੈ। ਕੰਫਰਟੇਬਿਲਟੀ ਜਿੱਦਾਂ ਕਹਿ ਰਹੇ ਨੇ ਕਿ ਰੋਬੋਟਿਕ ਹੋਣ ਜਾ ਰਿਹਾ, ਸਾਰਾ ਸਟੋਰ, ਸਾਰਾ ਸਿਸਟਮ ਰੋਬੋਟਿਕ ਹੋਣ ਜਾ ਰਿਹਾ। ਜੇ ਤੁਸੀਂ ਇਹਨਾਂ ਦਾ ਇੰਟੀਰੀਅਰ ਵੀ ਦੇਖੋਗੇ ਉਹ ਵੀ 21st century ਦਾ ਇੰਟੀਰੀਅਰ ਹੈਗਾ,
ਤੁਹਾਨੂੰ ਬੜੀ ਵਧੀਆ ਲੁੱਕ ਬੜੀ ਵਧੀਆ ਫੀਲ ਆਉਂਦੀ ਹੈ ਅਤੇ ਜਦੋਂ ਤੁਸੀਂ ਇਹਨਾਂ ਦਾ ਪੀਜ਼ਾ ਟੇਸਟ ਕਰਕੇ ਵੀ ਦੇਖਦੇ ਹੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਇਹ ਵਾਕਈ ਸਾਨੂੰ ਬਿਲੋਂਗ ਕਰਦਾ, ਸਾਨੂੰ ਇੰਡੀਅਨ ਕਮਿਊਨਿਟੀ ਨੂੰ ਐਜ਼ ਏ ਪੰਜਾਬੀ ਕਮਿਊਨਿਟੀ ਨੂੰ ਕਰੀ ਪੀਜ਼ਾ ਹੈਗਾ, ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਸੌਸਿਸ ਨੇ ਜਿਹੜੀਆਂ ਸਾਨੂੰ ਬਿਲੋਂਗ ਕਰਦੀਆਂ ਨੇ, ਸੋ ਸਾਨੂੰ ਕੁਛ ਵੀ ਐਸਾ ਡਿਫਰੈਂਟ ਫੀਲ ਨਹੀਂ ਹੋ ਰਿਹਾ ਕਿ ਜਿਹੜਾ ਸਾਡੀ ਕਮਿਊਨਿਟੀ ਨਾਲੋਂ ਟੁੱਟ ਕੇ ਹੋਵੇ। ਸੋ ਸਾਰੀ ਕਮਿਊਨਿਟੀ ਨੂੰ ਅਪੀਲ ਹੈ ਕਿ ਆਓ ਟੇਸਟ ਕਰੀਏ, ਇਹਨਾਂ ਨੂੰ ਪ੍ਰਮੋਟ ਕਰੀਏ ਅਤੇ ਇਸ ਕੋਵਿਡ 'ਚ ਆਪਣੇ ਜਿਹੜੇ ਲੋਕਲ ਬਿਜ਼ਨਸਿਸ ਨੇ ਉਹਨਾਂ ਨੂੰ ਪ੍ਰਮੋਟ ਕਰੀਏ। ਜੀ, ਮੈਂ ਪਹਿਲਾਂ ਤਾਂ ਸਾਰੇ ਜਿੰਨੇ ਵੀ ਸਾਡੇ ਸੱਜਣ ਸਾਰੇ ਆਏ ਆ, ਮੈਂ ਉਹਨਾਂ ਨੂੰ ਵੈਲਕਮ ਕਹਿੰਦਾ ਹਾਂ ਪੀਜ਼ਾ ਟਵਿਸਟ 'ਤੇ, ਪਰ ਹਿਕਸਵੈਲ ਦੀ ਲੋਕੇਸ਼ਨ 'ਤੇ। ਬਿਲਕੁਲ ਸਹੀ ਗੱਲ ਆ ਵੀ ਕਾਫੀ ਡਿਮਾਂਡ ਸੀ ਲੌਂਗ ਆਈਲੈਂਡ ਦੇ ਵਿੱਚ, ਕਾਫੀ ਦੇਰ ਤੋਂ ਸਾਰੇ ਬੰਦੇ ਪੁੱਛ ਰਹੇ ਸੀਗੇ, ਆਪਣੇ ਜਿਹੜੇ ਸਾਡੇ ਭਰਾ ਹੀ ਨੇ ਜਿਨ੍ਹਾਂ ਦੇ ਪਹਿਲਾਂ ਵੀ ਦੋ ਪੀਜ਼ੇ ਨੇ ਆਪਣੇ, ਅਤੇ ਉਹਨਾਂ ਨੂੰ ਵੀ ਕਾਫੀ ਸੀਗਾ ਵੀ ਉਹਨਾਂ ਨੂੰ ਵੀ ਲੋਕ ਕਹਿੰਦੇ ਵੀ ਤੁਸੀਂ ਹਿਕਸਵੈਲ ਕਰੋ। ਚਲੋ, ਅਸੀਂ ਸਾਰਿਆਂ ਨੇ ਰਲ ਮਿਲ ਕੇ ਮਤਲਬ ਕਿ ਬਿਲਕੁਲ ਐਫਰਟ ਕੀਤਾ ਅਤੇ ਲੋਕੇਸ਼ਨ ਖੋਲ੍ਹੀ ਆ, ਅਤੇ ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਆਓ ਟਰਾਈ ਕਰੋ, ਸਾਡੇ ਕੋਲ ਹਰੇਕ ਤਰ੍ਹਾਂ ਦੀ ਇੱਥੇ ਵਰਾਇਟੀ ਹੈਗੀ, ਵੀਗਨ ਤੋਂ ਲੈ ਕੇ ਵੈਜੀਟੇਰੀਅਨ, ਸਾਰੇ ਗੁਰੂ ਘਰਾਂ ਵਾਸਤੇ ਬਿਲਕੁਲ ਸੁਚਮ ਰੱਖਿਆ ਜਾਊਗਾ। ਜਿਹੜਾ ਵੈਜੀ ਆ ਬੰਦਾ ਬਿਲਕੁਲ ਅਸੀਂ ਸਾਰਾ ਕੁਝ ਸੈਪਰੇਟ ਹੈਗਾ, ਸਾਡੇ ਕੋਲ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਸੌਸਿਸ ਹੈਗੀਆਂ ਆ। ਯੂ ਵਿਲ ਨਾਟ ਡਿਸਪੋਇੰਟਡ, ਯੂ ਵਿਲ ਵਾਂਸ ਯੂ ਟਰਾਈ ਯੂ ਵਿਲ ਕਮ ਬੈਕ, ਆਈ ਪ੍ਰੋਮਿਸ ਯੂ ਦੈਟ, ਵਿਦ ਦ ਫੂਡ ਐਂਡ ਵਿਦ ਦ ਸਰਵਿਸ। ਸਭ ਤੋਂ ਪਹਿਲਾਂ ਜਿੰਨੇ ਸਾਡੇ ਭੈਣ ਭਰਾ ਸਾਰਿਆਂ ਨੂੰ ਸੱਦਾ ਦਿੱਤਾ, ਸਾਰੇ ਪਹੁੰਚੇ ਆ, ਥੈਂਕ ਯੂ। ਅੱਜ ਗ੍ਰੈਂਡ ਓਪਨਿੰਗ ਆ ਅਤੇ ਬੜੀ ਖੁਸ਼ੀ ਆ ਸਾਰਿਆਂ ਦਾ, ਥੈਂਕ ਯੂ। ਬਾਕੀ ਸਾਡੇ ਜਿਹੜੀ ਹਿਕਸਵੈਲ ਕਾਫੀ ਮਤਲਬ ਵੀ ਲੋੜ ਸੀਗੀ, ਬੜੇ ਚਿਰ ਤੋਂ ਆ ਕੋਵਿਡ ਆਉਣ ਦੇ ਕਰਕੇ ਥੋੜ੍ਹਾ ਸਟੋਰ ਖੁੱਲ੍ਹਣ ਦੇ 'ਚ ਡਿਲੇ ਹੋ ਗਈ ਆ, ਪਰ ਫਿਰ ਵੀ ਫਾਈਨਲੀ ਅੱਜ ਗ੍ਰੈਂਡ ਓਪਨਿੰਗ ਹੋ ਗਈ ਆ ਅਤੇ ਹਿਕਸਵੈਲ ਜਿਹੜੇ ਜਿੰਨੇ ਆਪਣੇ ਭੈਣ ਭਰਾ ਜਿੰਨੇ ਸ਼ਿਕਾਗੋ ਪੀਜ਼ੇ ਦੇ ਮਤਲਬ ਖਾਣ ਦੇ ਸ਼ੌਕੀਨ ਸੀ, ਉਹਨਾਂ ਦੀ ਅੱਜ ਜਿਹੜਾ ਵਾ ਉਹਨਾਂ ਵਾਸਤੇ ਗ੍ਰੈਂਡ ਓਪਨਿੰਗ ਖੁੱਲ੍ਹ ਗਿਆ ਹੋਈ ਆ, 10:30 ਤੋਂ ਲੈ ਕੇ ਰਾਤ ਦੇ 12 ਵਜੇ ਤੱਕ 7 ਦਿਨ। ਬਿੱਲਾ ਭਾਅ ਜੀ, ਬੇਟੀ ਭਾਅ ਜੀ, ਲਾਡੀ ਭਾਅ ਜੀ ਨੂੰ ਬਹੁਤ ਬਹੁਤ ਵਧਾਈਆਂ ਇਸ ਪੀਜ਼ਾ ਖੁੱਲ੍ਹਣ ਦੀਆਂ, ਮਹਾਰਾਜ ਨੂੰ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ। So this is a new business. If you are a young entrepreneur who want to get into this business, you want to have your own franchisee and you're looking to have your own business, so I think you can also, you know, join Chicago Pizza's team and you can also volunteer them. In New Jersey they have their franchisee, in New York they have franchisee, so they're coming to East Coast from the West Coast, so you can also be part of Chicago Pizza with a twist with this organization as an entrepreneur. So being an entrepreneur, what kind of things you need, KP Paji mere naal maujood ne. When it comes to young entrepreneurs, I always say you have to admire someone, you have to admire Billa Soch, you have to admire KP Singh as an young entrepreneurs. If they can join this business, why not you? This is what we have to tell you in business of the week. KP Paji, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲੇ ਤਾਂ ਬਿੱਲਾ ਜੀ ਨੂੰ, ਕਸ਼ਮੀਰ ਭਾਅ ਜੀ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੈ। ਬੜਾ ਟਾਈਮ ਲੱਗ ਗਿਆ ਪਰ ਚਲੋ ਖੁੱਲ੍ਹ ਗਿਆ, ਕਾਫੀ ਟਾਈਮ ਲੱਗ ਗਿਆ, ਕਾਫੀ ਦੇਰ ਤੋਂ ਜਿੱਦਾਂ ਹਰਪ੍ਰੀਤ ਭਾਅ ਜੀ ਨੇ ਦੱਸਿਆ ਕੋਸ਼ਿਸ਼ ਕਰ ਰਹੇ ਸੀ ਪਰ ਲੋਕੇਸ਼ਨ ਨਹੀਂ ਮਿਲ ਰਹੀ ਸੀ ਚੰਗੀ, ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈ ਲੋਕੇਸ਼ਨ ਖੋਲ੍ਹਣ ਲਈ। ਅਤੇ ਨਾਲੇ ਜਿਸ ਤਰ੍ਹਾਂ ਕਿ ਭਾਅ ਜੀ ਨੇ ਆਲਰੇਡੀ ਦੱਸਿਆ ਕਿ ਟੈਕਨੋਲੋਜੀ ਇੰਪਲੀਮੈਂਟ ਕੀਤੀ ਹੈ, ਮੈਨਿਊ ਵੀ ਚੇਂਜ ਹੋਈ ਹੈ, ਹੋਰ ਚੀਜ਼ਾਂ ਐਡ ਇਨ ਕੀਤੀਆਂ ਨੇ, ਸੋ ਜਿੱਦਾਂ ਬਿੱਲਾ ਭਾਅ ਜੀ ਨੇ ਵੀ ਕਿਹਾ ਵੀ ਜੇ ਇੱਕ ਵਾਰੀ ਕਵਾਏਗਾ ਡਿਸਅਪੁਆਇੰਟ ਨਹੀਂ ਹੋਏਗਾ, ਸੋ ਸਾਰਿਆਂ ਨੂੰ ਜਿੱਦਾਂ ਟੇਸਟ ਤਾਂ ਕੀਤਾ ਹੀ ਸਾਡਾ ਪੀਜ਼ਾ ਪਹਿਲੇ ਵੀ, ਪਰ ਹੁਣ ਦੇ ਵਿਲ ਬੀ ਮੋਰ ਹੈਪੀ ਟੂ ਸੀ ਮੋਰ ਆਪਸ਼ਨਸ ਹੇਅਰ। ਸੋ ਯੂ ਕੈਨ ਹੈਵ ਦੇਸੀ ਫਿਊਜ਼ਨ ਪੀਜ਼ਾ, ਵੈਨ ਇਟ ਕਮਸ ਟੂ ਦੇਸੀ ਫਿਊਜ਼ਨ ਯੂ ਕੈਨ ਹੈਵ, ਇਫ ਯੂ ਆਰ ਵੈਜੀਟੇਰੀਅਨ ਯੂ ਕੈਨ ਹੈਵ ਪਨੀਰ ਟਿੱਕਾ, ਯੂ ਕੈਨ ਹੈਵ ਸਮ ਅਦਰ ਵੈਜੀਸ, ਯੂ ਕੈਨ ਹੈਵ ਮਸ਼ਰੂਮ ਯੂ ਨੋ ਔਨ ਯੂਰ ਪੀਜ਼ਾ, ਯੂ ਕੈਨ ਹੈਵ ਫਰੈਸ਼ ਫਾਰਮ ਯੂ ਨੋ ਗਾਰਡਨ ਪੀਜ਼ਾ, ਐਂਡ ਵੈਨ ਇਟ ਕਮਸ ਟੂ ਚਿਕਨ ਯੂ ਕੈਨ ਹੈਵ ਡਿਫਰੈਂਟ ਵੈਰਾਈਟੀਜ਼, ਯੂ ਕੈਨ ਹੈਵ 3 Idiots ਪੀਜ਼ਾ, ਬਟਰ ਚਿਕਨ ਪੀਜ਼ਾ, ਚਿਕਨ ਟਿੱਕਾ ਪੀਜ਼ਾ, ਯੂ ਨੋ ਚਿਕਨ ਟਿੱਕਾ ਮਸਾਲਾ ਪੀਜ਼ਾ, ਸੋ ਦੇ ਹੈਵ ਲੋਟਸ ਆਫ ਆਪਸ਼ਨ ਨਾਓ, ਈਵਨ ਦੇ ਆਰ ਆਲਸੋ ਇਨਵੈਂਟ ਨਿਊ ਗ੍ਰੇਵੀਜ਼, ਦੇ ਇਨਵੈਂਟਡ ਨਿਹਾਰੀ ਗ੍ਰੇਵੀ, ਆਈ ਕੈਨ ਸੀ ਦੇ ਹੈ ਇਨਵੈਂਟ ਬਿਰਿਆਨੀ ਹੇਅਰ, ਸੋ ਹਰਪ੍ਰੀਤ ਭਾਜੀ ਇਟ ਡਿਪੈਂਡ ਅਪੋਨ ਲੋਕੇਸ਼ਨ ਟੂ ਲੋਕੇਸ਼ਨ ਵਟ ਲੋਕੇਸ਼ਨ ਨੀਡ, ਸੋ ਦੈਟਸ ਵਾਈ ਯੂ ਆਲਸੋ ਇਨਵੈਂਟ ਸਮ ਨਿਊ ਸਿਗਨੇਚਰ ਡਿਸ਼ਿਸ ਐਂਡ ਯੂ ਐਡ ਔਨ ਟੂ ਦੈਟ। Yes, we do that. We have a R&D team. They work on this year around on new recipes, new demands on a demographic. So our latest jehde pieces assi launch kite ne, it's a must try achari flavor. This is addicted flavor, and also Manchurian in a pizza concept. So these are the two are a must try flavors that we have for this year, and more to come. And we have we added a large variety of vegan now with the COVID demand. So we have a vegan varieties available. So more options added, more flavors added for people to continue to keep trying the twist with the pizza and more dishes. So gluten free tonu itthe milega, if you want vegan ho tonu itthe milega, if you want veggie you will get it, you want chicken you will get it, you want lamb you will get it, whatever you need. It will make you stomach full, and you will feel that you are twisting right now because you have Pizza Twist by Chicago Pizza. Filhal ek break liye the rukne, aur jab break to baad wapis aavange business of the week de vich karange hor vi khas shakshita naal mulaqat. Bade raho tusi sade naal.
let me introduce you with the four pillars right now standing with me is Shashi Malik ji, president. She's contesting, you know, for president, but hope best of luck to her. We have to announce tomorrow, but she is serving as a president for Indian Association Long Island. We have Jasbir Jay Singh, ex-president for India Day Parade, Long Island, Hicksville, and editor-in-chief of Hum Hindustani. And we have Pinky Jaggi ji. She is founder and president of LILC, Long Island Ladies Circle. Jede ladies de the 1300 de lagbhag, jede 1500 de lagbhag, ladies ana de group de vich maujood hai. So halla sheri den de lai pizza twist nu, oh bhi ithe pahunche ne. Zahid Sayed ji ithe maujood ne, human rights commissioner han. So inna nu blessings den de lai, baqaida team bhi ithe pahunchi hai Long Island di. Shuruaat Jasbir Jay Singh ji hora to karange. Harkirat ji, thank you very much. We are very proud of you. Te baki saryan nu meri sasrikal. ਅਤੇ ਮੈਂ ਬਹੁਤ ਮੁਬਾਰਕ ਦਿੰਦਾ ਸ਼ਿਕਾਗੋ ਪੀਜ਼ਾ ਵਾਲਿਆਂ ਨੂੰ ਬਿੱਲਾ ਭਾਅ ਜੀ ਇੱਥੇ ਨੇ ਹਰਪ੍ਰੀਤ ਜੀ ਜੋ ਫਰੈਂਚਾਈਜ਼ ਓਨਰ ਨੇ ਆਈ ਮੀਨ ਨੈਸ਼ਨਲ ਫਰੈਂਚਾਈਜ਼ ਜਾਂ ਜਿਨ੍ਹਾਂ ਨੇ ਫਾਊਂਡ ਕੀਤਾ ਇਸ ਸ਼ਿਕਾਗੋ ਪੀਜ਼ਾ ਨੂੰ ਉਹ ਵੀ ਇੱਥੇ ਨੇ ਅਤੇ ਆਈ ਵਿਸ਼ ਦੈਮ ਅ ਗੁੱਡ ਲੱਕ ਆਈ ਵਿਸ਼ ਯੂ ਆਲ ਟੂ ਬੀ ਵੈਰੀ ਸੇਫ ਆਈ ਵਿਸ਼ ਦੈਮ ਆਲ ਵੈਲ ਐਂਡ ਹੋਪਫੁਲੀ ਇਟ ਵਿਲ ਡੂ ਗ੍ਰੇਟ ਥੈਂਕ ਯੂ ਸਭ ਕੋ ਮੇਰਾ ਸਤਿ ਸ਼੍ਰੀ ਅਕਾਲ ਪਿੰਕੀ ਜੱਗੀ ਫਾਊਂਡਰ ਪ੍ਰੈਜ਼ੀਡੈਂਟ ਮੈਂ ਸਭ ਤੋਂ ਪਹਿਲੇ ਬਿੱਲਾ ਭਾਈ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਸਿੰਘਾਂ ਨੇ ਜਿਹੜਾ ਪੀਜ਼ਾ ਖੋਲ੍ਹਿਆ ਇਹ ਸ਼ਿਕਾਗੋ ਪੀਜ਼ਾ ਨੂੰ ਅਸੀਂ ਕਾਮਯਾਬ ਕਰਨਾ ਹੈਗਾ ਸਾਡੀ ਬਹੁਤ ਬਹੁਤ ਸਪੋਰਟ ਇਹਨਾਂ ਨਾਲ ਹੋਏਗੀ ਅਤੇ ਅਸੀਂ ਦੇਖੋ ਅੱਜ ਪੰਜਾਬੀ ਕਿੱਥੇ ਕਿੱਥੇ ਪਹੁੰਚ ਗਏ ਨੇ ਪੀਜ਼ਾ ਲਾਈਨ 'ਚ ਵੀ ਪਹੁੰਚ ਗਏ ਨੇ ਗਰੋਸਰੀਆਂ 'ਚ ਵੀ ਹਰ ਤਰ੍ਹਾਂ ਦੇ ਪੰਜਾਬੀਆਂ ਨੇ ਹੈਲਪ ਪੰਜਾਬੀਆਂ ਨੇ ਬੱਲੇ ਬੱਲੇ ਕਰਾਤੀ ਅਤੇ ਇੱਥੇ ਜ਼ਾਹਿਦ ਸਈਦ ਜੀ ਸਪੋਰਟ ਕਰਨ ਆਏ ਨੇ ਸੋ ਪੰਜਾਬੀਆਂ ਨੇ ਬੱਲੇ ਬੱਲੇ ਕਰਾਈ ਹੈ ਜ਼ਾਹਿਦ ਜੀ ਕੀ ਕਹਿਣਾ ਚਾਹੋਗੇ ਨੋਟ ਮੈਟ ਯੂ ਨੋ ਨੋਟ ਓਨਲੀ ਪੀਪਲ ਕਮਿੰਗ ਫਰੋਮ ਇੰਡੀਆ ਵੈਨ ਇਟ ਕਮਸ ਟੂ ਪਾਕਿਸਤਾਨ ਯੂ ਨੋ ਪੰਜਾਬੀਜ਼ ਆਰ ਆਲਸੋ ਦੇਅਰ ਸੋ ਦੇ ਆਰ ਗੋਇੰਗ ਇਨ ਟੂ ਦ ਬਿਜ਼ਨਸਿਸ ਐਂਡ ਐਟ ਦ ਟਾਈਮ ਆਫ ਦਿਸ ਸਿਚੁਏਸ਼ਨ ਵੇਅਰ ਯੂ ਨੋ ਬਿਜ਼ਨਸਿਸ ਆਰ ਗੈਟਿੰਗ ਸ਼ਟ ਡਾਊਨ ਐਂਡ ਓਪਨਿੰਗ ਅ ਪੀਜ਼ਾ ਟਵਿਸਟ ਐਟ ਦਿਸ ਸਿਚੁਏਸ਼ਨ ਵਟ ਯੂ ਹੈਵ ਟੂ ਸੇ ਸਰ ਸਭ ਤੋਂ ਪਹਿਲੇ ਤਾਂ ਮੈਂ ਆਪਕੋ ਬਹੁਤ ਬਹੁਤ ਕੋਂਗਰੈਚੁਲੇਸ਼ਨ ਦੂੰਗਾ ਐਂਡ ਆਈ ਫੀਲ ਪ੍ਰਾਊਡ ਟੂ ਨੋ ਕਿ ਯੂ ਹੈਵ 52 ਬ੍ਰਾਂਚਿਸ ਦਿਸ ਇਜ਼ ਆਨਰ ਫੋਰ ਦ ਕਮਿਊਨਿਟੀ ਨਾਟ ਓਨਲੀ ਫੋਰ ਯੂ ਬਟ ਫੋਰ ਦ ਕਮਿਊਨਿਟੀ ਕਿਉਂਕਿ ਅਸੀਂ ਫੀਲ ਪ੍ਰਾਊਡ ਕਰ ਰਹੇ ਨੇ ਕਿ ਸਾਡਾ ਆਪਣਾ ਬੰਦਾ ਜਿਹੜਾ ਹੈਗਾ ਉਹਨੇ ਫਰੈਂਚਾਈਜ਼ ਸ਼ੁਰੂ ਕੀਤੀ ਹੈ 52 ਐਂਡ ਦੂਜੇ ਮੈਂ ਉਹ ਦੇਖਿਆ ਸੀ ਆ ਕੇ ਨਾ ਸਪਾਈਸੀ ਲੈਮ ਕਬਾਬ ਅਤੇ ਮੈਂ ਕਿਹਾ ਵਾਹ ਦੈਟਸ ਗੁੱਡ ਅਤੇ ਇਟਸ ਵੈਰੀ ਗੁੱਡ ਟੂ ਸੀ ਕਿ ਬਈ ਤੁਹਾਡੇ ਕੋਲ ਡਿਫਰੈਂਟ ਕੈਟਾਗਰੀ ਹੈਗੀ ਕਿ ਵੈਜੀਟੇਰੀਅਨ ਵੀ ਹੈਗੇ ਨੇ ਨਾਨ ਵੈਜੀਟੇਰੀਅਨ ਵੀ ਹੈਗੇ ਜੋ ਵੀ ਤੁਸੀਂ ਖਾਣਾ ਹੈ ਆਓ ਇੰਜੋਏ ਕਰੋ ਦਿਸ ਇਜ਼ ਵੈਰੀ ਗੁੱਡ ਐਂਡ ਅਗੇਨ ਫਰੋਮ ਮਾਈ ਹਾਰਟ ਕੋਂਗਰੈਚੁਲੇਸ਼ਨ ਟੂ ਯੂ ਐਂਡ ਲਾਟ ਆਫ ਸਕਸੈਸ ਵੀ ਆਰ ਹੇਅਰ ਐਂਡ ਆਈ ਵਿਲ ਟੈਲ ਮਾਈ ਫਰੈਂਡ ਐਂਡ ਫੈਮਿਲੀ ਟੂ ਕਮ ਐਂਡ ਸ਼ੋਪ ਵਿਥ ਯੂ ਸ਼ਿਕਾਗੋ ਪੀਜ਼ਾ ਟਵਿਸਟ ਜਿਹੜਾ ਹੈਗਾ ਹੁਣ ਲੌਂਗ ਆਇਲੈਂਡ ਹੈਕਸਵਿਲ ਵਿਖੇ ਵੀ ਆ ਗਿਆ ਬਿੱਲਾ ਸੋਚ ਭਾਅ ਜੀ ਸ਼ਾਹਜੀ ਭਾਅ ਜੀ ਹੋਰਾਂ ਦੀ ਕਸ਼ਮੀਰ ਭਾਅ ਜੀ ਹੋਰਾਂ ਦੀ ਜਿਹੜੀ ਫੈਮਿਲੀ ਵੀ ਬਕਾਇਦਾ 'ਤੇ ਮੌਜੂਦ ਹੈ ਔਰ ਇਹਨਾਂ ਨੂੰ ਸਪੋਰਟ ਕਰਨ ਦੇ ਲਈ ਰਾਗਨੀ ਸ਼੍ਰੀਵਾਸਤਵਾ ਜੀ ਵੀ ਇੱਥੇ ਆਏ ਨੇ ਨਿਊਯਾਰਕ ਸਟੇਟ ਅਸੈਂਬਲੀ ਡਿਸਟ੍ਰਿਕਟ ਦੇ ਰਿਪਬਲਿਕਨ ਪਾਰਟੀ ਦੇ ਨੋਮੀਨੀ ਰਾਗਨੀ ਜੀ ਇੱਥੇ ਬਕਾਇਦਾ ਪਹੁੰਚੇ ਸੀਗੇ ਔਰ ਇਹਨਾਂ ਨੇ ਬਲੈਸਿੰਗਸ ਵੀ ਦਿੱਤੀਆਂ ਰਾਗਨੀ ਜੀ ਵਟ ਯੂ ਹੈਵ ਟੂ ਸੇ ਟੂ ਦੀ ਟੀਮ ਦੋਜ਼ ਹੂ ਓਪਨ ਦਿਸ ਨਿਊ ਫਰੈਂਚਾਈਜ਼ੀ My congratulations and best wishes to the team and I'm so proud of you guys. I know it's Chicago pizza with a twist and looking forward to enjoy with the community. Thank you. Mehr par haath rakhe inade utte Kashmir Singh te Parvinder Singh te kya baat te Mandeep Singh te itthe assi father saab naal hora vi gal kar lende ha ki kehna chahoge ehi kehna chahunga din aur raat eh tarakki kare isse karke pizza bahut badhiya cheez matlab khol reha Hicksville de vich ਪਹਿਲੇ ਵੀ ਮਤਲਬ ਦੂਜੇ ਖੁੱਲ੍ਹੇ ਹੋਏ ਆ ਪਰ ਇੱਥੇ ਹਿਕਸਵਿਲੇ 'ਚ ਪਹਿਲਾ ਪੀਜ਼ਾ ਆ ਬਹੁਤ ਵਧੀਆ ਚੀਜ਼ ਆ ਆਓ ਇੰਜੋਏ ਕਰੋ ਠੀਕ ਠਾਕ ਹੈ ਪੀਜ਼ਾ ਸੋ ਐਵਰੀ ਸਕਸੈਸਫੁਲ ਯੂ ਨੋ ਵੀ ਆਲਵੇਜ਼ ਸੇ ਮੈਨ ਬਿਹਾਈਂਡ ਦੇਅਰ ਇਜ਼ ਅ ਵੁਮੈਨ ਸੋ ਬਿੱਲਾ ਭਾਅ ਜੀ ਹੋਰਾਂ ਦੇ ਜਿਹੜੇ ਵਾਈਫ ਵੀ ਨੇ ਉਹ ਵੀ ਬਕਾਇਦਾ ਇੱਥੇ ਮੌਜੂਦ ਨੇ ਵਟ ਯੂ ਹੈਵ ਟੂ ਸੇ ਫੋਰ ਯੋਰ ਹਸਬੈਂਡ ਫੋਰ ਹਿਜ਼ ਨਿਊ ਸਟੋਰ ਐਕਚੁਲੀ ਯੂ ਨੋ ਚਾਬੀ ਤਾਂ ਤੁਹਾਡੇ ਕੋਲ ਹੀ ਰਹਿਣੀ ਹੈ ਡੰਡਾ ਤੁਹਾਡੇ ਕੋਲ ਹੀ ਰਹਿਣਾ ਉਹ ਤਾਂ ਫੋਰਮੈਲਿਟੀ ਲਈ ਖੁਲਵਾਇਆ ਆਪਾਂ ਆਮ ਵੈਰੀ ਐਕਸਾਈਟਡ ਕਿਉਂਕਿ ਆਈ ਆਮ ਨਾਟ ਟੂ I'm not a fan of pizza, but I like pizza twist because it's a different taste and you have brought a lot of varieties. And now we have in a Hicksville in a Long Island, which is a very good thing. And I think wish you everybody good luck. So, jithe ek passe Parminder Soj, Billa Soj Baji horan di gal ho rahi hai, utthe Kashmir Singh horan di vi gal ho rahi hai. Jinnan ne is franchisee ਨੂੰ ਔਨ ਕੀਤਾ ਹੈਗਾ ਉਹਨਾਂ ਦੇ ਵਾਈਫ ਵੀ ਇੱਥੇ ਮੌਜੂਦ ਨੇ ਸਤਿ ਸ਼੍ਰੀ ਅਕਾਲ ਜੀ ਕੀ ਨਾਂ ਤੁਹਾਡਾ ਰੁਪਿੰਦਰ ਕੌਰ ਰੁਪਿੰਦਰ ਜੀ ਕੀ ਕਹਿਣਾ ਚਾਹੋਗੇ ਤੁਹਾਡੇ ਹਸਬੈਂਡ ਨੇ ਨਵਾਂ ਸਟੋਰ ਖੋਲ੍ਹਿਆ ਜਿਵੇਂ ਮੈਂ ਇਹਨਾਂ ਨੂੰ ਕਿਹਾ ਕਿ ਚਾਬੀ ਤਾਂ ਤੁਹਾਡੇ ਕੋਲ ਹੀ ਰਹਿਣੀ ਹੈ ਕੀ ਉਮੀਦ ਕਰਦੇ ਹੋ ਔਰ ਕੀ ਕਹਿੰਦੇ ਹੋ ਉਹਨਾਂ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ ਚਾਬੀ ਜਿਹੜੇ ਕੋਲ ਮਰਜ਼ੀ ਰਹੇ ਪਰ ਸਾਡਾ ਬਿਜ਼ਨਸ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰੇ
मैं यही कहना चाहूँगी पिज़्ज़ा आके खाओ, ये पिज़्ज़ा बहुत टेस्टी है, एवरीबडी गोना बी लाइक इट। आओ खाओ पिज़्ज़ा, बहुत स्वाद है, वैरायटी है, पनीर, मीट, सब कुछ। हुण तुहानू लैके चलदे हां किचन दे अंदर और किवें इत्थे जिहड़े फ्रेंचाइजी ओनर्स ने वो पिज़्ज़ा तैयार कर रहे हैं और किवें ट्रेनिंग दी जाती है वो भी तुहानू विखाउंदे हां। लैट्स गो इनसाइड एंड चेक इट आउट व्हाट्स गोइंग ऑन एंड यू कैन सी जिहड़े पिज़्ज़ा दा बेस हैगा वो बकायदा तैयार किया जा रहा है। So they are all, you know, professional. They are trained professional, and they know how to cook, how to bake, and how to make this yummy. Paji, you launched new signature dishes. Please tell to our viewers. हाँ जी, नवी डिश तो अपनी जी चल रही है काफ़ी फेमस हूँ, अचारी फ्लेवर मंचूरियन, असी परौठे के भी पीजे का थोड़ा कॉन्सैप्ट किया विद फ्रैश माजरोला लाइक मखनी ताडे सामने जा रहा ने परौठा। सो वीगन दे विच अपने कॉलीफ्लावर बाइट्स, वीगन विंग्स, राइट, काफ़ी नवा जिहड़ा टेस्ट ट्विस्ट जिहड़ा हुण आपां तुहानूं मिलेगा हेक्सवेल दे विच, तुसीं ट्राई भी कर रहे हो, राइट। So hopefully everyone enjoys. So flat bread paronthe de utte tuhanu pizza jehda oh milega hun achari pizza jehda hega oh tuhanu hun milega. So ek to baad ek franchises jehdiyan hun east coast de vich vi aa rahiyan han. So the other location is coming up here in Jersey City, oh vi utthe khul chuki hai, utthe vi tusi ja ke try kar sakde ho New Jersey jekar tusi rehne ho aur tusi New York rehne ho, Long Island rehne ho, so you can come here in Hicksville. Ethe store de bahut vadhiya ਸਾਡਾ ਬਹੁਤ ਮੁਬਾਰਕ ਜੀ, ਸਾਡਾ ਕਰੋੜਾਂ ਡਾਲਰ ਤੋਂ ਵੀ ਉੱਤੇ ਹੋ ਗਏ, ਇੱਥੇ ਸਾਰੇ ਓਪਰਚੁਨਿਟੀ ਆ, ਇੱਥੇ ਸਾਰੇ ਬਹੁਤ ਚੰਗੇ ਫਲੇਵਰ ਆ, ਮੈਂ ਲਾਈਕ ਕਰਦਾ। ਸੋ ਜਿਵੇਂ ਕਿਹਾ ਜਾਂਦਾ ਹਰ ਬਿਜ਼ਨਸ ਦੇ ਵਿੱਚ ਕਰ ਹਰ ਮੈਦਾਨ ਫਤਿਹ, ਮੈਦਾਨ ਫਤਿਹ ਕਿਵੇਂ ਹੁੰਦੇ ਕਿ ਜੇਕਰ ਤੁਹਾਡੀ ਵੈਰਾਇਟੀ ਵਧੀਆ ਹੋਏ, ਕੁਆਲਿਟੀ ਵਧੀਆ ਹੋਏ ਔਰ ਤੁਹਾਡੇ ਬਿਜ਼ਨਸ ਦੀ ਜਿਹੜੀ ਨੌਲੇਜ ਹੈ ਉਹ ਵਧੀਆ ਹੋਏ ਤਾਂ ਤੁਹਾਡਾ ਹਰ ਮੈਦਾਨ ਫਤਿਹ ਹੋ ਸਕਦਾ। ਮੈਦਾਨ ਫਤਿਹ ਕਰਾਉਣ ਦੇ ਲਈ ਇੱਥੇ ਖੁਦ ਆਪ ਗਿਆਨੀ ਭੁਪਿੰਦਰ ਸਿੰਘ ਜੀ ਪਹੁੰਚੇ ਹਨ। ਲੌਂਗ ਆਈਲੈਂਡ ਦੀ ਗੱਲ ਕਰ ਰਹੇ ਹਾਂ ਅਤੇ ਬਕਾਇਦਾ ਗੁਰਦੁਆਰਾ ਸ਼ਹੀਦਾਂ ਦਾ ਵੀ ਬਕਾਇਦਾ ਇੱਥੇ ਉਸਾਰਿਆ ਗਿਆ, ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ, ਹੁਣ ਉਹ ਵੀ ਹੋਣ ਦੇ ਵਿੱਚ ਇੱਥੇ ਆਇਆ ਹੈਗਾ। ਵੇਖਦੇ ਹੋਏ ਰਿਚਮੰਡ ਹਿਲ ਤੋਂ ਹੁਣ ਬਕਾਇਦਾ ਜਿਹੜੀ ਪੰਜਾਬੀ ਕਮਿਊਨਿਟੀ ਹੈ ਉਹ ਲੌਂਗ ਆਈਲੈਂਡ ਵਿਖੇ ਮਾਈਗ੍ਰੇਟ ਹੋ ਰਹੀ ਹੈ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਗੁਰਦੁਆਰਾ ਸਾਹਿਬਾਨ ਦਾ ਵੀ ਬਕਾਇਦਾ ਨਿਰਮਾਣ ਇੱਥੇ ਕੀਤਾ ਗਿਆ ਔਰ ਬਲੈਸਿੰਗਸ ਦੇਣ ਦੇ ਲਈ ਖੁਦ ਆਪ ਇੱਥੇ ਗਿਆਨੀ ਭੁਪਿੰਦਰ ਸਿੰਘ ਜੀ ਪਹੁੰਚੇ ਹਨ ਆਪਣੀ ਟੀਮ ਦੇ ਨਾਲ। ਕੀ ਕਹਿਣਾ ਚਾਹੋਗੇ ਗਿਆਨੀ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਮੈਂ ਆਪਣੇ ਇਹਨਾਂ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਸ਼ਿਕਾਗੋ ਪੀਜ਼ਾ ਹਿਕਸਵਿਲ ਦੇ ਵਿੱਚ ਬੈਥਪੁਰ ਰੋਡ ਦੇ ਉੱਤੇ ਖੋਲ੍ਹਿਆ ਵਾ, ਮੈਂ ਦੱਸਣਾ ਚਾਹੁੰਦਾ ਦੁਨੀਆ ਭਰ ਦੇ ਪੰਜਾਬੀ ਭਾਈਚਾਰੇ ਨੂੰ ਕਿ ਇਹ ਜਿਹੜਾ ਸ਼ਿਕਾਗੋ ਪੀਜ਼ਾ ਵਾ, ਇਹ ਪੀਜ਼ਾ ਜਿੱਥੇ ਆਪਾਂ ਸਾਡੇ ਬੱਚੇ ਜਿਹੜੇ ਆ ਫਾਸਟ ਫੂਡ ਦੇ ਤੌਰ ਦੇ ਉੱਤੇ ਖਾਂਦੇ ਆ, ਪਰ ਜਦੋਂ ਆਪਾਂ ਇਹਨਾਂ ਦਾ ਪੀਜ਼ਾ ਖਾਂਦੇ ਹਾਂ, ਸਾਡੇ ਆਪਣੇ ਭਰਾਵਾਂ ਦਾ ਹੱਥਾਂ ਦਾ ਬਣਿਆ ਹੋਇਆ, ਤਾਂ ਸਾਨੂੰ ਐਂ ਮਹਿਸੂਸ ਹੁੰਦਾ ਵਾ ਵੀ ਵੈਸਟ ਖਾਣਾ ਵੀ ਖਾ ਰਹੇ ਹਾਂ ਅਤੇ ਪੰਜਾਬੀ ਖਾਣਾ ਵੀ ਖਾ ਰਹੇ ਹਾਂ, ਸਾਨੂੰ ਇਹ ਦੋਵੇਂ ਸਵਾਦ ਜਿਹੜੇ ਆ ਉਹਦੇ ਵਿੱਚੋਂ ਮਿਲਦੇ ਆ। ਔਰ ਆਹ ਜਿਹੜੀ ਲੋਕੇਸ਼ਨ ਜਿਹੜੀ ਇਹਨਾਂ ਵੀਰਾਂ ਨੇ, ਮੈਂ ਸਮਝਿਆ ਵੀ ਆਹ ਜਗ੍ਹਾ ਜਿਹੜੀ ਇਹਨਾਂ ਨੇ ਚੁਣੀ ਆ ਇਹ ਬਹੁਤ ਵਧੀਆ ਜਗ੍ਹਾ, ਨਾਲ ਹੀ ਆਪਣਾ ਬਾਜ਼ਾਰ ਸਾਡਾ ਬਹੁਤ ਵੱਡਾ ਸਟੋਰ ਆ ਪੰਜਾਬੀ ਭਾਈਚਾਰੇ ਦਾ, ਇੰਡੀਅਨ ਗਰੋਸਰੀ ਦਾ, ਔਰ ਲਾਗੇ ਲਾਗੇ ਸਾਰੀ ਜਿਹੜੀ ਹੈ ਉਹ ਪੰਜਾਬੀ ਵਸੋ ਆ, ਔਰ ਮੈਂ ਸਮਝਦਾ ਵਾਂ ਵੀ ਮਹਾਰਾਜ ਕਿਰਪਾ ਕਰਨਗੇ ਇਹ ਜਿਹੜਾ ਬਿਜ਼ਨਸ ਆ ਸਾਡੇ ਵੀਰਾਂ ਦਾ, ਕਿਉਂਕਿ ਜਦੋਂ ਇਮਾਨਦਾਰੀ ਨਾਲ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਗੁਰੂ ਨੂੰ ਭਾਗ ਲਾਉਂਦਾ ਵਾ, ਇਹ ਬਿਜ਼ਨਸ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੂਗਾ। ਇਹਨਾਂ ਸਾਡੇ ਵੀਰਾਂ ਦਾ ਭਾਈਚਾਰੇ ਵਿੱਚ ਪਿਆਰ ਵੀ ਆ, ਮਿਲਾਪ ਵੀ ਆ, ਜਿੱਥੇ ਮੈਂ ਦੇਖ ਰਿਹਾ ਸਾਰੀਆਂ ਭਾਈਚਾਰੇ ਦੀਆਂ ਮੇਨ ਸ਼ਖਸੀਅਤਾਂ ਪਹੁੰਚੀਆਂ ਨੇ, ਉੱਥੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਖਾਲਸਾ ਬੰਬੇ ਵਾਲੇ ਉਚੇਚੇ ਤੌਰ ਦੇ ਉੱਤੇ ਇਹਨਾਂ ਵੀਰਾਂ ਨੂੰ ਆਸ਼ੀਰਵਾਦ ਦੇਣ ਵਾਸਤੇ, ਗੁਰੂ ਰਾਮਦਾਸ ਸਾਹਿਬ ਦੀਆਂ ਅਸੀਸਾਂ ਦੇਣ ਵਾਸਤੇ ਪਹੁੰਚੇ ਆ। ਮੈਂ ਆਪਣੇ ਇਹਨਾਂ ਵੀਰਾਂ ਨੂੰ ਵਧਾਈਆਂ ਦਿੰਦਾ, ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ, ਭਾਈ ਆਪਣਾ ਜਿਹੜਾ ਬਿਜ਼ਨਸ ਆ ਉਹ ਆਪਾਂ ਆਪਣੇ ਪਰਿਵਾਰਾਂ ਨੂੰ ਦਈਏ, ਆਪਣੇ ਭਰਾਵਾਂ ਦੇ ਕੋਲ ਵੱਧ ਚੜ੍ਹ ਕੇ ਜਾਈਏ, ਤਾਂ ਕਿ ਸਾਡੇ ਭਰਾਵਾਂ ਕੋਲ ਪਰਿਵਾਰਾਂ ਕੋਲ ਇਹ ਬਿਜ਼ਨਸ ਹੋਏਗਾ ਤਾਂ ਉਹ ਸਮਝੋ ਸਾਡੇ ਕੋਲ ਹੀ ਹੋਏਗਾ, ਇਹਨਾਂ ਦੀ ਤਰੱਕੀ ਸਾਡੀ ਆਪਣੀ ਤਰੱਕੀ ਆ। ਜਿੰਨੇ ਸਾਡੇ ਭਰਾ ਉੱਚੇ ਜਾਣਗੇ ਅਸੀਂ ਮਾਣ ਨਾਲ ਕਹਾਂਗੇ ਇਹ ਸਾਡੇ ਵੀਰਾਂ ਦਾ ਬਿਜ਼ਨਸ ਆ, ਲੰਘਦੇ ਵੜਦੇ ਵੀ ਕਹਾਂਗੇ ਸਾਡੇ ਭਰਾਵਾਂ ਦਾ ਸਟੋਰ ਖੁੱਲ੍ਹਿਆ ਵਾ। ਸੋ ਇਹ ਸਾਰਿਆਂ ਦਾ ਮਾਣ ਆ, ਮਹਾਰਾਜ ਸਾਰਿਆਂ ਨੂੰ ਕਾਮਯਾਬੀਆਂ ਬਖਸ਼ੇ, ਇਹਨਾਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਪਹਿਲਾਂ ਤਾਂ ਮੁਬਾਰਕਾਂ ਸਾਰੇ ਵੀਰ ਜਿੰਨੇ ਵੀ ਆਏ ਨੇ ਔਰ ਲਾਡੀ ਭਾਈ ਨੇ, ਬਿੱਲਾ ਭਾਈ, ਮਨਦੀਪ ਨੇ ਬਹੁਤ ਵਧੀਆ ਲੋਕੇਸ਼ਨ ਚੁਣੀ ਆ, ਅਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਆਪਣੇ ਜਿੰਨੇ ਵੀ ਦੋਸਤ ਮਿੱਤਰ ਆਏ ਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸਤਿਗੁਰੂ ਨੇ ਬਖਸ਼ਿਸ਼ ਕੀਤੀ, ਮੈਂ ਇਹਨਾਂ ਨੂੰ ਦਸ ਆਪਣੇ ਜਥੇ ਸਮੇਤ ਸ਼ਿਕਾਗੋ ਪੀਜ਼ਾ ਵਾਲਿਆਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਨਾਲ ਜਸ ਟੀ ਵੀ ਵਾਲੇ ਇਹ ਵੀ ਆਪਣੀਆਂ ਸੇਵਾਵਾਂ ਹਰ ਇੱਕ ਜਗ੍ਹਾ 'ਤੇ ਪਹੁੰਚਦੇ ਨੇ ਅਤੇ ਸਿੱਖ ਪ੍ਰੋਗਰਾਮ ਸਾਰੇ ਜਿੰਨੇ ਹਨ ਇਹ ਸਾਰੇ ਅਟੈਂਡ ਕਰਦੇ ਨੇ ਔਰ ਆਪ ਸਾਰਿਆਂ ਤੱਕ ਇਹ ਜਿਹੜੀ ਹੈ ਸੋ ਪਹੁੰਚਦੀ ਹੈ, ਦਸ ਪਹੁੰਚੀ ਹੈ ਅਤੇ ਆਪ ਜੀ ਇੱਥੇ ਆਇਓ ਅਤੇ ਛਕੋ। ਜਿਵੇਂ ਗਿਆਨੀ ਜੀ ਨੇ ਕਿਹਾ ਵੀ ਟੇਸਟ ਵੀ ਬੜਾ ਅਲੱਗ ਹੈ ਅਤੇ ਸਤਿਗੁਰ ਨੇ ਆਪੇ ਟੇਸਟ ਪਾਉਣਾ, ਕਿਉਂਕਿ ਸੇਵਾ ਕਰਨ ਵਾਲੇ ਇਹ ਆਪ ਸਾਰੇ ਦੇ ਸਾਰੇ ਨੌਜਵਾਨ ਵੀਰ ਨੇ। ਇਹਨਾਂ ਗੁਰੂ ਸਾਹਿਬ ਜੀ ਦੇ ਦਰ ਦੀਆਂ ਸੇਵਾਵਾਂ ਕਮਾਈਆਂ ਔਰ ਸੇਵਾ ਕਰਦੇ ਜਿਨ੍ਹਾਂ ਹੱਥਾਂ ਨਾਲ ਇਹ ਸੇਵਾ ਕਰ ਰਹੇ ਨੇ ਉਹਨਾਂ ਹੱਥਾਂ ਨਾਲ ਹੀ ਫਿਰ ਇਹ ਜਿਹੜੀ ਹੈ ਜਿਹੜੀ ਚਲਾਈ ਆਪਣੀ ਸ਼ਿਕਾਗੋ ਪੀਜ਼ਾ ਦੀ ਹੱਟ ਜਿਹੜੀ ਹੈ ਇਸ ਦੇ ਵਿੱਚ ਫਿਰ ਰਸ ਪੈਂਦਾ ਹੈ। ਬਹੁਤ ਬਹੁਤ ਵਧਾਈ ਹੈ ਸਾਰਿਆਂ ਨੂੰ ਔਰ ਸ਼ਿਕਾਗੋ ਪੀਜ਼ਾ ਵਾਲਿਆ ਵੀਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼ਿਕਾਗੋ ਪੀਜ਼ਾ ਵਿਦ ਅ ਟਵਿਸਟ ਹਿਕਸ ਫਾਇਲ ਫਰੈਂਚਾਈਜ਼ੀ ਲੌਂਗ ਆਈਲੈਂਡ ਹਿਜ਼ ਏਅਰ ਖੁੱਲ ਚੁੱਕੀ ਹੈ ਜੀ। ਆ ਕੇ ਇਹਨਾਂ ਦਾ ਪੀਜ਼ਾ ਟਰਾਈ ਕਰੋ, ਦੇ ਹੈਵ ਲੋਟਸ ਆਫ ਵਰਾਇਟੀਜ਼। ਯੂ ਕੈਨ ਟਰਾਈ ਦੇਅਰ ਪੀਜ਼ਾ, ਯੂ ਕੈਨ ਟਰਾਈ ਦੇਅਰ ਵਿੰਗਸ, ਯੂ ਕੈਨ ਟਰਾਈ ਦੇਅਰ ਅਦਰ ਸਿਗਨੇਚਰ ਡਿਸ਼ਿਜ਼। ਦੇ ਇਨਵੈਂਟਡ ਨਿਊ ਡਿਸ਼ਿਜ਼ ਹੇਅਰ ਇਨ ਹਿਕਸਵਿਲ ਲੌਂਗ ਆਈਲੈਂਡ। ਨਿਊ ਫਰੈਂਚਾਈਜ਼ੀ ਓਪਨ ਫੋਰ ਯੂਅਰ ਸਰਵਿਸਿਸ। ਕਮ ਨਾਓ, ਈਟ ਨਾਓ ਐਂਡ ਗੈਟ ਐਕਸਾਈਟਮੈਂਟ ਲੈਵਲ ਐਂਡ ਫੀਡ ਯੂਅਰ ਫੈਮਲੀ, ਫੀਡ ਯੂਅਰ ਸੈਲਫ। ਫਿਲਹਾਲ ਅੱਜ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਇੰਨਾ ਹੀ। ਮੈਨੂੰ ਹਰਕੀਰਤ ਸਿੰਘ ਆਲੂਵਾਲੀਆ ਅਤੇ ਮੇਰੇ ਨਾਲ ਮੌਜੂਦ ਸਾਡੇ ਕੈਮਰਾਮੈਨ ਚੰਨੀ ਵੀਰ ਜੀ ਹੋਰਾਂ ਨੂੰ ਦਵੋ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।